ਸਤਿ ਸ਼੍ਰੀ ਅਕਾਲ ਜੀ, ਸਾਰਿਆਂ ਦਾ ਸਵਾਗਤ ਹੈ ਦੇਸ਼ ਪ੍ਰਦੇਸ਼ ਲਾਈਵ ਪ੍ਰੋਗਰਾਮ ਲੈ ਕੇ ਮੈਂ ਕਪਤਾ ਸਿੰਘ ਹਾਜ਼ਰ ਤੇ ਨਾਲ ਹੀ ਸਾਡੇ ਅੱਜ ਦੇ ਐਕਸਪਰਟ ਜੋ ਦੇਣਗੇ ਜੀ ਤੁਹਾਡੇ ਸਾਰਿਆਂ ਦੇ ਸਵਾਲਾਂ ਦੇ ਜਵਾਬ। ਸੋ ਅੱਜ ਖਾਸ ਤੌਰ ਤੇ ਜੀ ਓਨਟਾਰੀਓ ਕੈਨੇਡਾ ਦੀ ਗੱਲ ਕਰਾਂਗੇ। ਇੱਕ ਪਬਲਿਕ ਫੰਡਡ ਕਾਲਜ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਜੀ। ਖਾਸ ਤੌਰ ਤੇ ਉਸ ਕਾਲਜ ਦੇ ਜਿਹੜੇ ਰੀਜਨਲ ਮੈਨੇਜਰ ਨੇ ਉਹ ਵੀ ਸਾਡੇ ਨਾਲ ਨੇ, ਸਾਡੇ ਅੱਜ ਦੇ ਸ਼ੋਅ ਦਾ ਹਿੱਸਾ ਬਣਨਗੇ। ਇਸ ਕਾਲਜ ਦੀ ਖਾਸੀਅਤ ਇਹ ਹੈ ਕਿ ਬਹੁਤ ਸਾਰੇ ਸਾਡੇ ਜਿਹੜੇ ਸਟੂਡੈਂਟਸ ਹੈਗੇ ਨੇ ਜੀ ਉਹਨਾਂ ਦੀ ਚੋਇਸ ਹੈਗੀ ਆ, ਫਸਟ ਪ੍ਰੈਫਰੈਂਸ ਵੀ ਹੈ ਜਿਹੜੀ ਕਿ ਹਾਂ ਜਿੱਥੇ ਤਾਂ ਓਨਟਾਰੀਓ ਜਾਣਾ ਉੱਥੇ ਹੀ ਉਹਨਾਂ ਨੇ ਸੇਂਟ ਲਾਰੈਂਸ ਕਾਲਜ ਦੇ ਵਿੱਚ ਐਡਮਿਸ਼ਨ ਵੀ ਲੈਣੀ ਹੈ। ਸੋ ਫਿਲਹਾਲ ਜੀ ਸਾਡੇ ਸਟੂਡੈਂਟਸ ਦੇ ਵਾਸਤੇ ਕੀ ਓਪਰਚੁਨਿਟੀਜ਼ ਹਲੇ ਵੀ ਬਰਕਰਾਰ ਨੇ ਜੀ ਇਸ ਕਾਲਜ ਨੂੰ ਲੈ ਕੇ, ਐਡਮਿਸ਼ਨ ਨੂੰ ਲੈ ਕੇ, ਪ੍ਰੋਗਰਾਮਸ ਨੂੰ ਲੈ ਕੇ। ਉਹਦੇ ਉੱਤੇ ਗੱਲਬਾਤ ਕਰਾਂਗੇ ਤੇ ਸਾਡੇ ਨਾਲ ਨੇ ਜੀ ਵੈਸਟਰਨ ਓਵਰਸੀਜ਼ ਤੋਂ ਮੈਡਮ ਸਿਮਰਨ। ਹੈਲੋ ਮੈਮ, ਸਤਿ ਸ਼੍ਰੀ ਅਕਾਲ। ਤੇ ਨਾਲ ਹੀ ਜੀ ਜਿੱਦਾਂ ਮੈਂ ਕਿਹਾ ਸਾਡੇ ਅੱਜ ਦੇ ਖਾਸ ਮਹਿਮਾਨ ਸੇਂਟ ਲਾਰੈਂਸ ਕਾਲਜ ਤੋਂ ਸਾਡੇ ਗੈਸਟ ਰੀਜਨਲ ਮੈਨੇਜਰ ਮਿਸਟਰ ਐਲੈਕਸ। ਹੈਲੋ, ਵੈਲਕਮ ਟੂ ਦਿਸ ਸ਼ੋ। Hello, thank you for having me. ਸੋ ਫਿਲਹਾਲ ਸਿਮਰਨ ਤੁਹਾਡੇ ਤੋਂ ਸਟਾਰਟ ਕਰਾਂਗੇ ਜੀ। ਸਟੂਡੈਂਟਸ ਜਿਨ੍ਹਾਂ ਨੇ ਕੈਨੇਡਾ ਜਾਣਾ ਸਟੱਡੀ ਵੀਜ਼ਾ ਦੇ ਵਾਸਤੇ, ਸੈਪਟੈਂਬਰ ਇਨਟੇਕ ਹੈ ਜਾਂ ਉਸ ਤੋਂ ਪਹਿਲਾਂ ਕੁਝ ਹੈ ਹੁਣ ਮੌਕਾ, ਜਾਂ ਸੈਪਟੈਂਬਰ ਇਨਟੇਕ ਦੇਖ ਰਹੇ ਹੋ ਜਾਂ ਉਹ ਵੀ ਖਤਮ ਹੈ? ਮੈਮ ਦੇਖੋ ਜੀ, ਸੈਪਟੈਂਬਰ ਇਨਟੇਕ ਦੀ ਗੱਲ ਕਰੀਏ ਤਾਂ ਸੈਪਟੈਂਬਰ ਇਨਟੇਕ ਦੇ ਵਿੱਚ ਆਲਮੋਸਟ ਸਾਰੀਆਂ ਕਾਲਜਸ ਦੇ ਵਿੱਚ ਜੋ ਸੀਟਸ ਹੈਗੀਆਂ ਨੇ ਉਹ ਇਸ ਟਾਈਮ ਵੇਟ ਲਿਸਟਡ ਨੇ। ਸਟੂਡੈਂਟਸ ਆਪਣੀ ਫਾਈਲਿੰਗ ਦਾ ਪ੍ਰੋਸੈਸ ਇਸ ਟਾਈਮ ਰਿਗਰੈਸ ਕਰ ਰਹੇ ਨੇ ਕਿਉਂਕਿ ਫਾਈਲਿੰਗ ਦੀ ਡੈਡਲਾਈਨ ਆਉਣ ਵਾਲੀ ਹੈਗੀ ਹੈ। ਬੱਚਿਆਂ ਨੇ ਬਾਇਓਮੈਟ੍ਰਿਕਸ ਔਨ ਟਾਈਮ ਕਰਾਉਣਾ ਹੈ, ਮੈਡੀਕਲ ਔਨ ਟਾਈਮ ਕਰਵਾਉਣਾ ਹੈ ਤੇ ਜਿੰਨਾ ਜਲਦੀ ਆਪਣੇ ਡਾਕੂਮੈਂਟਸ ਗੈਦਰ ਕਰਕੇ ਲੈ ਕੇ ਆਣਗੇ ਤੇ ਉਨਾ ਜਲਦੀ ਆਪਾਂ ਫਾਈਲ ਪ੍ਰੋਸੈਸਿੰਗ ਦੇ ਵਿੱਚ ਲੈ ਕੇ ਆਵਾਂਗੇ ਤਾਂ ਕਿ CIC ਉਹਨਾਂ ਨੂੰ ਉਹਨਾਂ ਦਾ ਡਿਸੀਜਨ ਜੋ ਹੈ ਉਹਨਾਂ ਦੀ ਕਲਾਸ ਸਟਾਰਟ ਡੇਟ ਤੋਂ ਪਹਿਲਾਂ ਦੇ ਦੇਵੇ। ਤਾਂ ਇਸ ਟਾਈਮ ਮੈਮ ਮੈਂ ਸਾਰੇ ਸਟੂਡੈਂਟਸ ਨੂੰ ਇਹ ਕਹਿਣਾ ਚਾਹਾਂਗੀ ਕਿ ਜੈਨ ਇਨਟੇਕ ਦੇ ਲਈ ਤਿਆਰੀ ਖਿੱਚ ਲਓ। ਸੈਪਟੈਂਬਰ ਇਨਟੇਕ ਇਜ਼ ਆਲਮੋਸਟ on the end process. Okay, so ਅੱਜ ਸਿਮਰਨ ਜਿੱਦਾਂ ਐਲੈਕਸ ਵੀ ਆਏ ਨੇ ਸੇਂਟ ਲਾਰੈਂਸ ਕਾਲਜ ਤੋਂ, ਸੋ ਮੈਂ ਇਹਨਾਂ ਤੋਂ ਵੀ ਪੁੱਛ ਲੈਂਦੀ ਹਾਂ ਨਾ ਵੀ ਐਡਮਿਸ਼ਨਸ ਵਗੈਰਾ ਪੋਸੀਬਲ ਹੈ ਜਾਂ ਫਿਰ ਨਹੀਂ, ਸੈਪਟੈਂਬਰ ਇਨਟੇਕ ਹੈ ਪੋਸੀਬਲ ਜਾਂ ਫਿਰ ਨਹੀਂ। ਬਟ ਉਸ ਤੋਂ ਪਹਿਲਾਂ ਜੀ ਯਾਨੀ ਕਿ ਵੈਸਟਰਨ ਓਵਰਸੀਜ਼ ਹਮੇਸ਼ਾ ਤੁਹਾਡੀ ਮਦਦ ਕਰਦੇ ਆਏ ਨੇ ਤੇ ਨੰਬਰ ਫਿਲਹਾਲ ਤੁਹਾਡੀ ਸਕਰੀਨ ਦੇ ਉੱਤੇ ਤੁਸੀਂ ਕਾਲ ਕਰ ਸਕਦੇ ਹੋ ਤੇ ਆਪਣੇ ਬਾਰੇ ਪੁੱਛ ਸਕਦੇ ਹੋ ਜੀ ਜਿਨ੍ਹਾਂ ਨੇ ਖਾਸ ਤੌਰ ਤੇ ਸਟੱਡੀ ਵੀਜ਼ਾ ਦੇ ਵਾਸਤੇ ਅਪਲਾਈ ਕਰਨਾ। ਸੋ ਐਲੈਕਸ, St. Lawrence College, lots of students who love to take admission in this college, right? So what about the situation right now? Students are still interested to get admission. Do you have any time in this college to how to take admissions like our students? Sure, thank you. St. Lawrence College is definitely a popular college for Indian students in particular, and we are still accepting applications for the winter intake now. So we have lots of students applying to many different programs. We have a lot of variety. We run a lot of different programs at this college, which is why it's so popular. Okay, so you have only one campus or different campus so that it's easy to get admission in different campuses? We actually have 3 campuses, so we're known as a tri-campus institution. So we're located in the cities in eastern Ontario of Kingston, Brockville and Cornwall. ਜੀ, ਸੋ ਸਿਮਰਨ ਜਿੱਦਾਂ ਐਲੈਕਸ ਨੇ ਕਿਹਾ 3 ਬ੍ਰਾਂਚਸ ਨੇ ਤੇ ਓਨਟਾਰੀਓ ਦੇ ਵਿੱਚ, ਰਾਈਟ? ਜੀ ਸਟੂਡੈਂਟਸ ਆਈ ਥਿੰਕ ਪ੍ਰੈਫਰ ਵੀ ਕਰਦੇ ਨੇ। ਬਿਲਕੁਲ ਮੈਮ ਜੇ ਸੇਂਟ ਲਾਰੈਂਸ ਕਾਲਜ ਦੀ ਗੱਲ ਕਰੀਏ ਤਾਂ ਜਿਹੜਾ ਇਹਨਾਂ ਦਾ ਮੇਨ ਕੈਂਪਸ ਹੈ ਦੈਟ ਇਜ਼ ਇਨ ਕਿੰਗਸਟਨ ਕੈਂਪਸ ਤੇ ਬਹੁਤ ਸਾਰੇ ਸਟੂਡੈਂਟਸ ਆਪਣੀ ਐਪਲੀਕੇਸ਼ਨਸ ਦੇ ਲਈ ਸਾਡੇ ਕੋਲ ਵਿਜ਼ਿਟ ਕਰਦੇ ਨੇ ਜਿਹਦੇ ਵਿੱਚ ਆਰਟਸ ਬੈਕਗ੍ਰਾਉਂਡ ਦੇ ਸਟੂਡੈਂਟਸ ਸਾਡੇ ਕੋਲ ਵਿਜ਼ਿਟ ਕਰਦੇ ਨੇ, ਮੈਡੀਕਲ ਬੈਕਗ੍ਰਾਉਂਡ ਦੇ ਸਟੂਡੈਂਟਸ ਵਿਜ਼ਿਟ ਕਰਦੇ ਨੇ, ਨਾਨ ਮੈਡੀਕਲ ਤੇ ਕਾਮਰਸ ਹਰ ਤਰ੍ਹਾਂ ਦੇ ਪ੍ਰੋਗਰਾਮਸ ਇਹ ਕਾਲਜ ਸਾਨੂੰ ਆਫਰ ਕਰਦਾ ਆ ਤੇ ਸੀਟਸ ਵੀ ਇਹਨਾਂ ਦੇ ਕੋਲ ਅਵੇਲੇਬਿਲਿਟੀ ਸਾਡੇ ਕੋਲ ਜਿਹੜੀ ਹੈਗੀ ਹੈ ਔਰ ਅਸੀਂ ਇਹਨਾਂ ਦੇ ਡਾਇਰੈਕਟ ਆਫੀਸ਼ੀਅਲ ਪਾਰਟਨਰ ਹੈਗੇ ਆ ਤੇ ਸਾਡੇ ਕੋਲ ਓਕੈਸ ਦੇ ਥਰੂ ਇਹਨਾਂ ਦੀ ਐਪਲੀਕੇਸ਼ਨ ਸਟੇਟਸ ਪਤਾ ਚੱਲਦਾ ਰਹਿੰਦਾ ਕਿ ਕਿਸ ਟਾਈਮ ਪ੍ਰੋਗਰਾਮ ਓਪਨ ਹੈ, ਕਿਸ ਟਾਈਮ ਪ੍ਰੋਗਰਾਮ ਵੇਟ ਲਿਸਟਡ ਹੈ, ਕਿਸ ਟਾਈਮ ਪ੍ਰੋਗਰਾਮ ਕਲੋਜ਼ ਹੈ ਤੇ ਡਿਪਲੋਮਾ ਵੀ ਆਫਰ ਕਰਦੇ ਨੇ, ਐਡਵਾਂਸ ਡਿਪਲੋਮਾ ਵੀ ਆਫਰ ਕਰਦੇ ਨੇ ਤੇ ਗ੍ਰੈਜੂਏਟ ਸਰਟੀਫਿਕੇਟਸ ਵੀ ਆਫਰ ਕਰਦੇ ਨੇ ਤੇ ਤਿੰਨੋਂ ਮਤਲਬ ਅਗਰ ਮੈਂ ਤਿੰਨੋਂ ਕੈਂਪਸਸ ਦੀ ਗੱਲ ਕਰਾਂ ਤੇ ਉਹਦੇ ਵਿੱਚੋਂ ਸਭ ਤੋਂ ਜ਼ਿਆਦਾ ਐਪਲੀਕੇਸ਼ਨਸ ਜਿਹੜੀਆਂ ਨੇ ਬੱਚੇ ਪ੍ਰੈਫਰ ਜੋ ਕਰਦੇ ਨੇ ਕਿੰਗਸਟਨ ਕੈਂਪਸ ਤੇ ਬ੍ਰੌਕਵਿਲ ਕੈਂਪਸ ਦੀਆਂ ਕਰਦੇ ਨੇ ਜੀ। ਸੋ ਫਿਲਹਾਲ ਜੀ ਸੇਂਟ ਲਾਰੈਂਸ ਕਾਲਜ ਦੇ ਰੀਜਨਲ ਮੈਨੇਜਰ ਯਾਨੀ ਕਿ ਅਗਰ ਸਟੂਡੈਂਟਸ ਨੇ ਅਪਲਾਈ ਕਰਨਾ ਹੋਵੇ ਲਾਈਕ ਐਲੈਕਸ ਸਟਿਲ ਅਵੇਲੇਬਲ ਇੱਥੇ ਰਹਿਣਗੇ ਹਾਲੇ ਐਡਮਿਸ਼ਨਸ ਨੂੰ ਲੈ ਕੇ? ਮੈਮ ਐਡਮਿਸ਼ਨਸ ਦੇ ਰਿਗਾਰਡਿੰਗ ਮੈਮ ਸਾਡੇ ਕੋਲ ਇੰਡੀਆ ਦੀ ਸਪੋਰਟ ਟੀਮ ਹੈਗੀ ਹੈ ਅਵੇਲੇਬਲ। ਸੋ ਹੀ ਵਿਲ ਬੀ ਗਾਈਡਿੰਗ ਮੋਰ ਔਨ ਦੀ ਪ੍ਰੋਗਰਾਮਸ ਤੇ ਪ੍ਰੋਗਰਾਮਸ ਦੀ ਅਗਰ ਆਪਾਂ ਗੱਲ ਕਰੀਏ ਤਾਂ ਪ੍ਰੋਗਰਾਮਸ ਦੇ ਲਈ ਅਸੈਸਮੈਂਟਸ ਦੇਣ ਦੇ ਲਈ ਸਾਡੇ ਕੋਲ ਇੰਡੀਆ ਦੇ ਵਿੱਚ ਨਾਰਥ ਇੰਡੀਆ ਮੈਨੇਜਰ ਅਵੇਲੇਬਲ ਨੇ ਜਿਹਦਾ ਤੋਂ ਸਾਨੂੰ ਹਰ ਟਾਈਮ ਟੂ ਟਾਈਮ ਸਪੋਰਟ ਮਿਲਦੀ ਹੈ। ਸਟੂਡੈਂਟਸ ਦੀ ਐਪਲੀਕੇਸ਼ਨਸ ਅਸੀਂ ਔਨ ਟਾਈਮ ਪ੍ਰੋਸੈਸ ਕਰਵਾਉਂਦੇ ਆ ਤੇ ਅਗਰ ਆਪਾਂ ਓਵਰਆਲ ਐਡਮਿਸ਼ਨ ਪ੍ਰੋਸੈਸ ਦੀ ਵੀ ਅਗਰ ਗੱਲ ਕਰੀਏ ਤਾਂ ਟਾਈਮ ਪੀਰੀਅਡ ਵੀ ਜੋ ਉਹਨਾਂ ਦਾ ਟੈਟ ਪੀਰੀਅਡ ਹੈ ਆਫਰ ਲੈਟਰ ਨੂੰ ਲੈ ਕੇ ਉਹ ਡਿਪੈਂਡ ਕਰਦਾ ਮੈਮ ਨੰਬਰ ਆਫ ਐਪਲੀਕੇਸ਼ਨਸ ਦੇ ਉੱਤੇ। ਜਦੋਂ ਐਪਲੀਕੇਸ਼ਨਸ ਵੱਧ ਹੁੰਦੀਆਂ ਨੇ ਤਾਂ ਸਟੂਡੈਂਟਸ ਨੂੰ ਥੋੜਾ ਜਿਹਾ ਵੇਟ ਕਰਨਾ ਪੈਂਦਾ ਆਫਰ ਲੈਟਰ ਦੇ ਲਈ। ਅਦਰਵਾਈਜ਼ ਮੈਮ ਜੋ ਟੈਟ ਪੀਰੀਅਡ ਰਹਿੰਦਾ ਦੈਟ ਇਜ਼ 4 ਵੀਕਸ। 4 ਵੀਕਸ ਦੇ ਵਿੱਚ ਸਟੂਡੈਂਟਸ ਨੂੰ ਆਫਰ ਲੈਟਰਸ ਰਿਲੀਜ਼ ਹੋ ਜਾਂਦੇ ਹਨ ਜੀ। ਸੋ ਐਲੈਕਸ, ਨਾਓ what programs are you providing to the students? Like students, what should be eligible
you are looking for? Well, we have so many programs, so it really comes down to what the student is most interested in, what their passion is. Okay. For example, we have energy programs, energy systems, engineering technology. We have civil engineering technology. Okay. So our technology programs are very good. We have business programs. We also have some postgraduate programs like digital marketing, communications, also a new program, cybersecurity. And these are some of the more popular programs. So these programs are for all type of stream students, or like particular you are looking at this particular stream? That's correct. It's for any student who really is interested in that industry. Okay. So we accept admission from any student who meets the base admissions requirements. Okay. Basic. What is the basic requirement? So they must have graduated first and foremost. Okay. There's a certain number of backlogs that they can have. They need to have their IELTS completed, for example, because they will have to follow the student direct stream. And what is the requirement in IELTS? So it depends on the program, but so they need a 6.5 overall. Okay. Yes. Okay. 6.5 Yes. for But, bachelor. for the diploma programs, yes, Okay. and with no band below 6.0. Okay. अच्छा ਜਿਹੜੇ minimum ਜਿੱਦਾਂ 12th pass out students ਨੇ, are you taking them 12th grade? Yes. They are Yes. taking, right? yes they are Similar. taking yes ਅਗਰ ਮੈਮ ਗ੍ਰੇਡ 12 ਸਟੂਡੈਂਟਸ ਦੀ ਗੱਲ ਕਰੀਏ ਜਿਵੇਂ ਕਿ ਮੈਂ ਪਹਿਲਾਂ ਬੋਲਿਆ ਕਿ ਡਿਪਲੋਮਾ ਪ੍ਰੋਗਰਾਮਸ ਅਵੇਲੇਬਲ ਹੈ SLC ਦੇ ਕੋਲ ਐਡਵਾਂਸ ਡਿਪਲੋਮਾ ਪ੍ਰੋਗਰਾਮਸ ਅਵੇਲੇਬਲ ਹੈ ਬੈਚਲਰਸ ਪ੍ਰੋਗਰਾਮਸ ਜਿਹੜੇ ਹੈਗੇ ਨੇ ਅਵੇਲੇਬਲ ਨੇ ਅਗਰ ਕੋਈ ਬੱਚਾ ਜਿਹਨੇ ਆਲਰੇਡੀ ਇੰਡੀਆ ਦੇ ਵਿੱਚ ਗ੍ਰੈਜੂਏਸ਼ਨ ਕੀਤੀ ਹੋਈ ਹੈ ਉਹ ਸਟੂਡੈਂਟ ਗ੍ਰੈਜੂਏਟ ਸਰਟੀਫਿਕੇਟ ਦੇ ਲਈ ਜਾ ਸਕਦਾ ਹੈ ਫਾਸਟ ਟਰੈਕ ਕੋਰਸਿਸ ਦੇ ਲਈ ਜਾ ਸਕਦਾ ਹੈ ਇਹ ਸਾਰੇ ਪ੍ਰੋਗਰਾਮਸ ਜਿਹੜੇ ਨੇ ਉਹ ਅਵੇਲੇਬਲ ਹੁੰਦੇ ਨੇ ਇਨਟੇਕ ਵਾਈਜ਼ਸ ਤੇ ਹਰ ਤਰ੍ਹਾਂ ਦਾ ਸਟਰੀਮ ਦਾ ਸਟੂਡੈਂਟ ਤੇ ਹਰ ਤਰ੍ਹਾਂ ਦੀ ਜਿਹਨੇ ਕ੍ਰੈਡੈਂਸ਼ੀਅਲ ਇੰਡੀਆ ਦੇ ਵਿੱਚ ਗ੍ਰੇਡ 12 ਕੀਤਾ ਹੈ ਜਾਂ ਫਿਰ ਬੈਚਲਰਸ ਕੀਤੀ ਹੈ SLC ਦੇ ਕੋਲ ਉਹ ਪ੍ਰੋਗਰਾਮਸ ਅਵੇਲੇਬਲ ਹੈਗੇ ਨੇ Okay. अच्छा ਹੁਣ program ਦੀ duration ਵੀ ਦੇਖ ਰਹੇ ਹਾਂ ਆਪਾਂ? ਜੀ ਮੈਮ ਬਿਲਕੁਲ ਅਗਰ ਡਿਪਲੋਮਾ ਚ ਜਾਣਾ ਹੈ ਕਿਸੇ ਨੇ ਤਾਂ 2 ਸਾਲ ਦਾ ਡਿਪਲੋਮਾ ਅਵੇਲੇਬਲ ਹੈਗਾ ਅਗਰ ਕਿਸੇ ਨੇ ਐਡਵਾਂਸ ਚ ਜਾਣਾ ਹੈ 3 ਸਾਲ ਦਾ ਐਡਵਾਂਸ ਪ੍ਰੋਗਰਾਮ ਹੈਗਾ ਗ੍ਰੈਡ ਸਰਟੀਫਿਕੇਟਸ ਦੀ ਗੱਲ ਕਰੀਏ ਮੈਮ 2 ਸਾਲ ਦੇ ਨੇ ਵੀ ਤੇ 1 ਸਾਲ ਦੇ ਵੀ ਨੇ ਜੀ Alexa, how do students can decide like what is good or better for me? Like it's a 1-year diploma or 2-year program or degree is good for me for the further time? I think first and foremost, the best way to know that is to speak with the counselors at Western Overseas to get that idea of what will work best. Okay. And also speak with the college, speak with the program coordinators whose contact information is always available on our website. It really comes down to personal preference, what will best suit the students' objectives and what their long-term goals are for employment. ਜੀ ਕਿਉਂਕਿ ਹੁਣ ਜਿੱਦਾਂ ਆਉਣ ਵਾਲੇ ਟਾਈਮ ਦੇ ਵਿੱਚ ਸਟੂਡੈਂਟਸ ਦੇ ਰਿਜ਼ਲਟਸ ਵੀ ਕਲੀਅਰ ਹੋ ਜਾਣਗੇ ਤੇ ਉਹਨਾਂ ਨੇ ਮਸਟ ਵੀ ਐਡਮਿਸ਼ਨਸ ਲੈਣੀਆਂ ਨੇ ਰਾਈਟ ਜੀ ਮੈਮ ਤੇ ਉਹੀ ਗੱਲ ਫੇਰ ਆ ਗਈ ਡਿਪਲੋਮਾ ਮੇਰੇ ਵਾਸਤੇ ਠੀਕ ਹੈ 1 ਸਾਲ ਦਾ ਲੈਣਾ ਸਟੂਡੈਂਟਸ ਦੇ ਕਿੰਨੇ ਕੇ ਹੁਣ ਚਾਂਸਸ ਰਹਿਣਗੇ ਵੀਜ਼ਾ ਲੈਣ ਦੇ ਵਿੱਚ ਜਾਂ 2 ਸਾਲ ਦਾ ਪ੍ਰੋਗਰਾਮ ਲਈਏ ਮੈਮ ਦੇਖੋ ਸਟੂਡੈਂਟ ਦੇ ਨਾ ਇੰਟਰਸਟ ਦੇ ਉੱਤੇ ਡਿਪੈਂਡ ਕਰਦਾ ਹੈ ਕਿ ਅਗਰ ਸਟੂਡੈਂਟ ਨੇ ਗ੍ਰੇਡ 12 ਕਾਮਰਸ ਕੀਤੀ ਹੈ ਕਿ ਸਟੂਡੈਂਟ ਨੇ ਜਨਰਲ ਬਿਜ਼ਨਸ ਦਾ ਕੋਰਸ ਲੈਣਾ ਹੈ ਜਾਂ ਫਿਰ ਉਹਨੇ ਇੱਕ ਐਡਵਾਂਸ ਪ੍ਰੋਗਰਾਮ ਲੈਣਾ ਹੈ ਜਿਹਦੇ ਵਿੱਚ ਬਿਜ਼ਨਸ ਐਡਮਿਨਿਸਟ੍ਰੇਸ਼ਨ ਹਿਊਮਨ ਰਿਸੋਰਸ ਜਾਂ ਫਿਰ ਫਾਈਨਾਂਸ ਜਾਂ ਮਾਰਕੀਟਿੰਗ ਦੀ ਸਪੈਸ਼ਲਾਈਜੇਸ਼ਨ ਕਰਨੀ ਹੈ ਤਾਂ ਮੈਮ ਸਟੂਡੈਂਟ ਆਪਣਾ ਇੱਕ ਇੰਟਰਸਟ ਬਣਾ ਕੇ ਆਉਂਦਾ ਹੈ ਕਿ ਉਹਨੂੰ ਡਿਪਲੋਮਾ ਪ੍ਰੋਗਰਾਮ ਦੇ ਵਿੱਚ ਜਾਣਾ ਚਾਹੀਦਾ ਜਾਂ ਐਡਵਾਂਸ 'ਚ ਜਾਣਾ ਚਾਹੀਦਾ ਬੈਟਰ ਓਪਰਚੁਨਿਟੀਜ਼ ਆਬਵੀਅਸਲੀ ਮੈਮ ਅਗਰ ਬੱਚਾ ਡਿਗਰੀ ਜਾਂ ਐਡਵਾਂਸ ਪ੍ਰੋਗਰਾਮ ਕਰਦਾ ਹੈ ਤਾਂ ਉਹ ਸਪੈਸ਼ਲਾਈਜੇਸ਼ਨ ਦੇ ਨਾਲ ਆਪਣਾ ਕ੍ਰੈਡੈਂਸ਼ੀਅਲ ਲੈ ਕੇ ਨਿਕਲਦਾ ਹੈ ਕਾਲਜ ਤੋਂ ਤੇ ਅਗੇਨ ਮੈਮ ਥੋੜਾ ਜਿਹਾ ਸਟੂਡੈਂਟ ਦੇ ਇੰਟਰਸਟ ਤੇ ਡਿਪੈਂਡ ਕਰਦਾ ਹੈ ਥੋੜਾ ਜਿਹਾ ਸਾਡੀ ਟੀਮ ਮੈਮ ਗਾਈਡ ਕਰਦੀ ਹੈ ਤੇ ਓਵਰਆਲ ਜਿਹੜਾ ਨਤੀਜਾ ਆ ਉਹ ਅਸੀਂ ਐਮਬੈਸੀ ਦੇ ਅੱਗੇ ਰੱਖਦੇ ਆ ਕਿ ਸਾਨੂੰ ਐਮਬੈਸੀ ਜੋ ਹੈ ਅੱਛਾ ਡਿਸੀਜਨ ਪੋਜ਼ਿਟਿਵ ਵੇ ਦੇ ਵਿੱਚ ਲਿਆ ਕੇ ਦੇਵੇ ਜੀ ਅੱਛਾ ਹੁਣ ਜਿੱਦਾਂ ਆਰਟਸ ਹੈ ਕਾਮਰਸ ਹੈ ਮੈਡੀਕਲ ਨਾਨ ਮੈਡੀਕਲ ਹਰ ਸਟਰੀਮ ਦੇ ਸਟੂਡੈਂਟਸ ਦੇ ਵਾਸਤੇ ਅਵੇਲੇਬਲ ਨੇ ਪ੍ਰੋਗਰਾਮਸ ਮੈਮ ਬਿਲਕੁਲ ਮੈਂ ਜਿੱਦਾਂ ਪਹਿਲਾਂ ਦੱਸਿਆ ਕਿ ਹਰ ਸਟਰੀਮ ਦਾ ਬੱਚਾ ਅਪਲਾਈ ਕਰ ਸਕਦਾ ਹੈ SLC ਕਾਲਜ ਦੇ ਵਿੱਚ ਅਗਰ ਉਹਨੂੰ ਸੋਸ਼ਲ ਸਰਵਿਸ ਵਰਕਰ ਦੇ ਵਿੱਚ ਅਪਲਾਈ ਕਰਨਾ ਹੈ ਤਾਂ ਉਹ ਵਾਲਾ ਪ੍ਰੋਗਰਾਮ ਵੀ ਸਟੂਡੈਂਟਸ ਨੂੰ ਮਿਲ ਜਾਏਗਾ ਕਿਸੇ ਨੇ अर्ਲੀ ਚਾਈਲਡ ਐਜੂਕੇਸ਼ਨ ਦੇ ਲਈ ਅਪਲਾਈ ਕਰਨਾ ਹੈ ਚਾਈਲਡ ਐਂਡ ਯੂਥ ਕੇਅਰ ਦੇ ਲਈ ਅਪਲਾਈ ਕਰਨਾ ਹੈ ਕਿਸੇ ਨੇ ਹੈਲਥ ਕੇਅਰ ਐਡਮਿਨਿਸਟ੍ਰੇਸ਼ਨ ਦੇ ਲਈ ਅਪਲਾਈ ਕਰਨਾ ਹੈ ਜਾਂ ਫਿਰ ਜਿਵੇਂ ਐਨਰਜੀ ਸਿਸਟਮਸ ਟੈਕਨੀਸ਼ੀਅਨ ਜਾਂ ਟੈਕਨੋਲੋਜੀ ਦੇ ਲਈ ਅਪਲਾਈ ਕਰਨਾ ਹੈ ਤਾਂ SLC ਕਾਲਜ ਦੇ ਕੋਲ ਐਦਾਂ ਦੀ ਵੈਰਾਈਟੀ ਆਫ ਪ੍ਰੋਗਰਾਮਸ ਜਿਹੜੇ ਨੇ ਅਵੇਲੇਬਲ ਹੈਗੇ ਨੇ ਜੀ ਸੋ ਫਿਲਹਾਲ ਜੀ ਸਾਡੇ ਨਾਲ ਐਲੈਕਸ ਸੇਂਟ ਲਾਰੈਂਸ ਕਾਲਜ ਦੇ ਰੀਜਨਲ ਮੈਨੇਜਰ ਨੇ ਜੀ ਫਿਲਹਾਲ ਤੁਸੀਂ ਆਪਣੇ ਜਿਹੜੇ ਸਵਾਲ ਨੇ ਅਗਰ ਇਹਨਾਂ ਦੇ ਨਾਲ ਵੀ ਡਿਸਕਸ ਕਰਨੇ ਨੇ ਆਮ ਸ਼ੋਰ ਕਿ ਵੈਸਟਰਨ ਓਵਰਸੀ ਤੁਹਾਡੀ ਮਦਦ ਕਰ ਦੇਗਾ ਸੇਮ ਨੰਬਰ ਦੇ ਉੱਤੇ ਤੁਸੀਂ ਕਾਲ ਕਰਦੇ ਰਹਿਣਾ ਹੈ ਸੋ ਜਿਨ੍ਹਾਂ ਸਟੂਡੈਂਟਸ ਨੇ ਹਲੇ ਐਡਮਿਸ਼ਨਸ ਲੈਣੀਆਂ ਨੇ ਜਿੱਦਾਂ ਮੈਮ ਨੇ ਵੀ ਕਿਹਾ ਕਿ ਹਲੇ ਮੌਕਾ ਹੈਗਾ ਜਿੰਨੀ ਜਲਦੀ ਹੋ ਸਕਦਾ ਤੁਸੀਂ ਆਪਣੀ ਐਡਮਿਸ਼ਨਸ ਕਰਵਾ ਲਓ ਜੀ ਜਿਨ੍ਹਾਂ ਦਾ IELTS ਵੀ ਕੰਪਲੀਟ ਹੈਗਾ ਤੁਹਾਡਾ ਰਿਜ਼ਲਟ ਆ ਚੁੱਕਿਆ ਬਟ ਪਿਛਲੇ ਸਮੇਂ ਜਿੱਦਾਂ ਕਿਹਾ ਸੀ ਕਿ ਤੁਸੀਂ ਆਪਣਾ ਜਿਨ੍ਹਾਂ ਕੋਲੇ IELTS ਸਕੋਰ ਹੈਗਾ ਜੀ ਬਟ ਰਿਜ਼ਲਟ ਅਗਰ ਕਲੀਅਰ ਨਹੀਂ ਹੋ ਪਾ ਰਿਹਾ ਤੁਹਾਡਾ ਤਾਂ ਤੁਸੀਂ ਸਕੂਲ ਵੱਲੋਂ ਵੀ ਮੈਂਸ਼ਨ ਕੰਡੀਸ਼ਨਲ ਆਫਰ ਲੈਟਰਸ ਮੈਮ ਦੇਖੋ ਡਿਪੈਂਡ ਕਰਦਾ ਹੈ ਨੰਬਰ ਆਫ ਐਪਲੀਕੇਸ਼ਨਸ ਦੇ ਉੱਤੇ ਕਿ ਅਗਰ ਸਟੂਡੈਂਟ ਦੇ IELTS ਸਕੋਰ ਹਲੇ ਨਹੀਂ ਹੈ ਲੇਕਿਨ ਉਹਦੇ ਕੋਲ ਇੱਕ ਪ੍ਰੀ ਬੁਕਿੰਗ ਹੈ ਐਗਜ਼ਾਮ ਦੀ ਕਿ ਉਹਨਾਂ ਦਾ ਐਗਜ਼ਾਮ ਜਿਹੜਾ ਹੈ IELTS ਦਾ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਹੋਣ ਵਾਲਾ ਹੈ ਤਾਂ ਕੁਝ ਇੰਸਟੀਟਿਊਸ਼ਨਸ ਪਹਿਲਾਂ ਅਨਾਉਂਸ ਕਰਦੇ ਨੇ ਜਿਵੇਂ ਕਿ ਕੰਡੀਸ਼ਨਲ ਆਫਰ ਲੈਟਰ ਤੁਸੀਂ
ਇਸ਼ੂ ਕਰਵਾ ਸਕਦੇ ਬਟ ਅਗੇਨ ਮੈਮ ਡਿਪੈਂਡ ਕਰਦਾ ਕਿ ਇਸ ਟਾਈਮ ਦੇ ਉੱਤੇ ਨੰਬਰ ਆਫ ਐਪਲੀਕੇਸ਼ਨਸ ਇੰਨੀਆਂ ਜ਼ਿਆਦਾ ਨੇ ਕਿ ਅਨਕੰਡੀਸ਼ਨਲ ਆਫਰ ਲੈਟਰ ਲੈਣ ਦੇ ਲਈ ਬੱਚੇ ਨੂੰ 4 ਹਫ਼ਤੇ ਵੇਟ ਕਰਨਾ ਪੈ ਰਿਹਾ ਤਾਂ ਅਗੇਨ ਮੈਂ ਸਟੂਡੈਂਟਸ ਨੂੰ ਇਹ ਖਾਸ ਕਰਨਾ ਚਾਹੂੰਗੀ ਕਿ ਜਿੰਨਾ ਜਲਦੀ ਹੋ ਸਕੇ ਆਪਣਾ ਆਇਲਸ ਦਾ ਸਕੋਰ ਲੈ ਕੇ ਆਣ ਤੇ ਐਪਲੀਕੇਸ਼ਨ ਆਪਣੀ ਪ੍ਰੋਸੈਸ ਕਰਵਾਉਣ ਜੀ ਸੋ ਐਲੈਕਸ ਸੇਂਟ ਲਾਰੈਂਸ ਕਾਲਜ ਦੇ ਰੀਜਨਲ ਮੈਨੇਜਰ ਸਾਡੇ ਅੱਜ ਦੇ ਜਿਹੜੇ ਖਾਸ ਮਹਿਮਾਨ ਨੇ ਸੋ ਐਲੈਕਸ if students wanted to get an admission right he is eligible all documents are completed how many time you are taking your college is taking On average we take about 2 weeks before we can issue a letter of acceptance to a student. Okay, so 2 weeks. That is a minimum or maximum 2 weeks? 2 weeks would be a minimum. Okay. Yeah, I would say 2 to 4 weeks, but the objective is always 2 weeks. And what is the next step, like after offer letter, once student can get that? Once you've received an offer letter from the college, you're best to follow up with Western Overseas straight away to give them the good news. They may already know because they're so on the ball. But then that's when you would begin preparing for your visa application and they can help you with that as well. Okay. ਤੁਸੀਂ ਕਿੰਨਾ ਟਾਈਮ ਲੈ ਰਹੇ ਹੋ ਜਿੱਦਾਂ ਇਹਨਾਂ ਨੇ ਤਾਂ ਕਿਹਾ ਸੀ 2 ਹਫ਼ਤਿਆਂ ਦੇ ਵਿੱਚ ਇਹਨਾਂ ਨੇ ਆਫਰ ਲੈਟਰ ਦੇ ਦੇਣਾ ਮੈਮ ਜਿੱਦਾਂ ਹੀ ਆਫਰ ਲੈਟਰ ਸਟੂਡੈਂਟ ਦੀ ਆਉਂਦੀ ਹੈ ਸਟੂਡੈਂਟ ਨੇ ਡਿਸਾਈਡ ਕਰਨਾ ਹੈ ਕਿ ਉਹਨੇ ਆਪਣਾ ਟਿਊਸ਼ਨ ਫੀਸ ਕਿੰਨਾ ਜਲਦੀ ਪੇ ਕਰਾਣਾ ਹੈ ਜਿਵੇਂ ਸਟੂਡੈਂਟ ਟਿਊਸ਼ਨ ਫੀ ਆਪਣਾ ਪੇ ਕਰਾਏਗਾ ਫੀ ਰਿਸੀਟ ਲਏਗਾ ਉਧਰੋਂ GIC ਪਰਚੇਸ ਕਰੇਗਾ ਬਾਕੀ ਫਾਰਮੈਲਿਟੀਜ਼ ਕਰੇਗਾ ਜਿਵੇਂ ਕਿ ਉਹਨੇ GIC ਕਰਵਾਉਣਾ ਹੈ ਉਸ ਤੋਂ ਬਾਅਦ ਉਹਨੇ ਆਪਣਾ ਬਾਇਓਮੈਟ੍ਰਿਕਸ ਵੀ ਕਰਵਾਉਣਾ ਜਦੋਂ ਫਾਈਲ ਲੌਂਚ ਹੋ ਜਾਏਗੀ ਉਹਨੇ ਆਪਣਾ ਮੈਡੀਕਲ ਐਗਜ਼ਾਮੀਨੇਸ਼ਨ ਵੀ ਬੁੱਕ ਕਰਾ ਕੇ ਦੇਣਾ ਹੈ ਤੇ ਜਿੰਨਾ ਜਲਦੀ ਮੈਮ ਸਟੂਡੈਂਟ ਫਾਰਮੈਲਿਟੀਜ਼ ਕੰਪਲੀਟ ਕਰੇਗਾ ਉਹਨਾਂ ਜਲਦੀ ਵੈਸਟਰਨ ਓਵਰਸੀਜ਼ ਉਹਨਾਂ ਦੀ ਫਾਈਲ ਰੈਡੀ ਕਰਕੇ ਦੇਗਾ ਜੀ ਸੋ ਐਲੈਕਸ as a same fee structure almost in your college and other colleges? Very similar. It can depend on the program, but generally speaking it's about 16,300 Canadian dollars per academic year for tuition fees. Okay, if it's almost same, then what should be the reason to get an admission in your college? Because we have any other options as well in Ontario as well. One of the main draws for St. Lawrence College is the size of the college as well as the location. So we are a mid-sized college, which means that our classrooms are generally quite small. So you get a very comfortable feeling with your professors and with the rest of your cohort in the classroom. And since we're located in Eastern Ontario, we're in between some major cities like Toronto and Montreal. So we're in Kingston, Cornwall and Brockville, as you've mentioned. And these are really student-friendly, comfortable, close-knit communities that really welcome newcomers. ਜੀ ਸੋ ਸਿਮਰਨ ਜਿੱਦਾਂ ਸੇਂਟ ਲਾਰੈਂਸ ਕਾਲਜ ਦੀ ਤਾਰੀਫ ਐਲੈਕਸ ਨੇ ਵੀ ਕੀਤੀ ਹੈ ਆਬਵੀਅਸਲੀ ਉਹ ਰੀਜਨਲ ਮੈਨੇਜਰ ਨੇ ਜੀ ਤੇ ਤੁਹਾਨੂੰ ਕੀ ਲੱਗਦਾ ਕਿ ਸਟੂਡੈਂਟਸ ਦਾ ਇੰਟਰਸਟ ਹੈ ਮੈਮ ਸਟੂਡੈਂਟਸ ਦਾ ਇੰਟਰਸਟ ਬਿਲਕੁਲ ਹੈਗਾ ਮੈਮ ਮੈਂ ਪਾਸਟ 7 ਇਅਰਸ ਤੋਂ ਵੈਸਟਰਨ ਓਵਰਸੀਜ਼ ਦੇ ਵਿੱਚ ਬਹੁਤ ਸੇ ਸਟੂਡੈਂਟਸ ਇੱਦਾਂ ਦੇ ਵੀ ਨੇ ਜਿਹੜੇ ਮੈਮ ਮੇਰੇ ਸਟੂਡੈਂਟਸ ਵੀ ਸੇਂਟ ਲਾਰੈਂਸ ਕਾਲਜ ਦੇ ਵਿੱਚ ਮੈਂ ਭੇਜੇ ਨੇ ਉਹਨਾਂ ਦੇ ਫੀਡਬੈਕਸ ਮੈਨੂੰ ਟਾਈਮ ਟੂ ਟਾਈਮ ਮਿਲਦੇ ਨੇ ਤੇ ਉਹਨਾਂ ਦੇ ਥਰੂ ਮੇਰੇ ਕੋਲ ਰੈਫਰੈਂਸਿਸ ਵੀ ਆਉਂਦੇ ਨੇ ਕਿ ਕਾਲਜ ਦਾ ਕੈਂਪਸ ਵਧੀਆ ਆ ਉੱਥੇ ਦੀ ਜਿਹੜੀ ਗ੍ਰੈਜੂਏਟ ਇੰਪਲੋਇਮੈਂਟ ਓਪਰਚੁਨਿਟੀਜ਼ ਹੈਗੀਆਂ ਨੇ ਬਹੁਤ ਵਧੀਆ ਹੈਗੀਆਂ ਨੇ ਤੇ ਸਟੂਡੈਂਟਸ ਮੈਮ ਉੱਥੇ ਜਾ ਕੇ ਕੈਂਪਸ ਲਾਈਫ ਨੂੰ ਇੰਜੋਏ ਕਰਦੇ ਨੇ ਤੇ ਮੈਮ ਸਾਡੇ ਕੋਲ ਬਹੁਤ ਸਾਰੇ ਪ੍ਰੋਸਪੈਕਟਸ ਆਉਂਦੇ ਨੇ ਅਗੇਨ ਮੈਮ ਐਲੀਜੀਬਿਲਿਟੀ ਕ੍ਰਾਈਟੇਰੀਆ ਵੀ ਇੰਨਾ ਟਫ ਨਹੀਂ ਹੈਗਾ ਤੇ ਅਗਰ ਆਪਣੇ ਇੰਗਲਿਸ਼ ਸਕੋਰਸ ਵੀ ਵਧੀਆ ਲੈ ਕੇ ਆਉਂਦੇ ਨੇ ਤਾਂ ਮੈਮ ਅਸੀਂ ਐਪਲੀਕੇਸ਼ਨਸ ਲਗਾਉਂਦੇ ਹੋਏ ਦੇਰ ਨਹੀਂ ਕਰਦੇ ਜੀ ਸੋ ਫਿਲਹਾਲ ਜੀ ਸਾਡੇ ਨਾਲ ਮੈਡਮ ਸਿਮਰਨ ਜੀ ਵੈਸਟਰਨ ਓਵਰਸੀਜ਼ ਤੋਂ ਜਿਹੜੇ ਸਾਡੇ ਵਾਸਤੇ ਸਟੱਡੀ ਵੀਜ਼ਾ ਐਕਸਪਰਟ ਹੈਗੇ ਨੇ ਸੋ ਜਿਨ੍ਹਾਂ ਨੇ ਵੀ ਫਿਲਹਾਲ ਐਡਮਿਸ਼ਨ ਲੈਣੀ ਹੈ ਜੀ ਜਦੋਂ ਮੈਂ ਪਹਿਲਾਂ ਹੀ ਕਹਿ ਚੁੱਕੀ ਹਾਂ ਆਇਲਟਸ ਤੁਹਾਡਾ ਕੰਪਲੀਟ ਹੈ ਤੁਹਾਡੀ ਗ੍ਰੇਡ 12 ਤੇ ਤੁਸੀਂ ਕੰਪਲੀਟਡ ਹੈਗੇ ਹੋ ਅੱਛਾ ਵਿਚ ਈਅਰ ਪਾਸ ਆਊਟ ਯੂ ਆਰ ਟੇਕਿੰਗ ਐਡਮਿਸ਼ਨਸ ਇਜ਼ ਇਟ ਇੰਪੋਰਟੈਂਟ ਔਰ ਨਾਟ Sorry, I didn't hear you. Which last year? So, ma'am, you are talking about the gap. Hanji. So, after grade 12, we are taking 1 year gap. Okay. And after graduation, we are taking 5 years gap. 5 years ਵੀ ਚੱਲ ਜਾਂਦਾ ਅਗਰ ਕਿਸੇ ਨੇ ਬੈਚਲਰਸ ਕੀਤੀ ਹੈ ਤੇ ਉਹਦੇ ਕੋਲ 5 ਸਾਲ ਦਾ ਕੋਈ ਐਕਸਪੀਰੀਅੰਸ ਹੈਗਾ ਉਹ ਵੀ ਜਸਟੀਫਾਈਏਬਲ ਹੈਗਾ ਤੇ ਐਪਲੀਕੇਸ਼ਨ ਜ਼ਰੂਰ ਉਹਦੀ ਪ੍ਰੋਸੈਸ ਹੋ ਸਕਦੀ ਹੈ ਲੇਕਿਨ ਅਗਰ ਕਿਸੇ ਨੇ ਗ੍ਰੇਡ 12 ਕੀਤੀ ਹੈ ਬਟ ਉਹਨੇ 1 ਸਾਲ ਤੋਂ ਮਤਲਬ ਲਾਈਕ ਅਗਰ ਉਹਦੇ ਕੋਲ ਕੋਈ ਜਸਟੀਫਿਕੇਸ਼ਨ ਨਹੀਂ ਹੈਗੀ ਤਾਂ ਉਹਨੂੰ ਦੱਸਣਾ ਪੈਣਾ ਐਵੀਡੈਂਸ ਦੇਣਾ ਪੈਣਾ ਕਿ 1 ਸਾਲ ਤੋਂ ਗ੍ਰੇਡ 12 ਕਰਨ ਤੋਂ ਬਾਅਦ ਉਹਨੇ ਕੀ ਕੀਤਾ ਜੀ ਸੋ ਸਾਡੇ ਸਟੂਡੈਂਟਸ ਜੀ 12th ਪਾਸ ਆਊਟ ਫਿਲਹਾਲ ਵੀਜ਼ਾਸ ਆ ਰਹੇ ਨੇ ਬਿਲਕੁਲ ਮੈਮ ਸੈਪਟੈਂਬਰ ਇਨਟੇਕ ਦੇ ਵੀਜ਼ਾ ਸਾਡੇ ਤੁਸੀਂ ਫੇਸਬੁੱਕ ਪੇਜ ਦੇ ਉੱਤੇ ਸਾਡੇ ਸੋਸ਼ਲ ਮੀਡੀਆ ਪਲੇਟਫਾਰਮਸ ਦੇ ਉੱਤੇ ਤੁਸੀਂ ਬਹੁਤ ਸਾਰੇ ਦੇਖ ਸਕਦੇ ਹੋ ਅਗੇਨ ਮੈਮ CIC ਥੋੜਾ ਜਿਹਾ ਟਾਈਮ ਜ਼ਰੂਰ ਲੈ ਰਹੀ ਹੈ ਬਿਕੋਜ਼ ਬਲਕ ਆਫ ਐਪਲੀਕੇਸ਼ਨਸ ਹੋਣ ਦੀ ਵਜ੍ਹਾ ਨਾਲ ਜਿਹੜੇ ਡਿਸੀਜਨਸ ਹੈਗੇ ਨੇ ਥੋੜੇ ਜਿਹੇ ਡਿਲੇ ਨੇ ਬਟ ਮੈਮ ਅਗੇਨ ਮੈਂ ਸਟੂਡੈਂਟਸ ਨੂੰ ਇਹੀ ਰਿਕੁਐਸਟ ਕਰਨਾ ਚਾਹੂੰਗੀ ਕਿ ਜਿੰਨੇ ਜਲਦੀ ਤੋਂ ਜਲਦੀ ਆਪਣੀ ਐਪਲੀਕੇਸ਼ਨਸ ਅਗਰ ਉਹ ਪ੍ਰੋਸੈਸ ਕਰਦੇ ਨੇ ਉਹਨਾਂ ਨੂੰ ਡਿਸੀਜਨਸ ਜਿਹੜੇ ਨੇ ਉਹ ਜਲਦੀ ਤੋਂ ਜਲਦੀ ਮਿਲਣਗੇ ਤਾਂ ਕਿ ਉਹ ਆਪਣੀ ਕਲਾਸ ਸਟਾਰਟ ਹੋਣ ਤੋਂ ਪਹਿਲਾਂ ਅਪਲਾਈ ਕਰ ਸਕਣ ਅਦਰਵਾਈਜ਼ ਮੈਮ ਜੋ ਐਪਲੀਕੇਸ਼ਨਸ ਜਦੋਂ ਪ੍ਰੋਸੈਸ ਹੋ ਜਾਂਦੀਆਂ ਨੇ ਇੰਸਟੀਟਿਊਸ਼ਨਸ ਦੇ ਵਿੱਚ ਤਾਂ ਰਜਿਸਟ੍ਰੇਸ਼ਨ ਪ੍ਰੋਸੈਸ ਵੀ ਜਿਹੜਾ ਹੁੰਦਾ ਹੈ ਇੰਸਟੀਟਿਊਸ਼ਨ ਦੀ ਸਾਈਟ ਤੋਂ ਉਹ ਬਹੁਤ ਜਲਦੀ ਓਪਨ ਤੇ ਕਲੋਜ਼ ਹੋ ਜਾਂਦਾ ਹੈ ਤਾਂ ਸਟੂਡੈਂਟ ਨੂੰ ਆਪਣੀ ਈਮੇਲਸ ਟਾਈਮ ਟੂ ਟਾਈਮ ਚੈੱਕ ਕਰਨੀਆਂ ਚਾਹੀਦੀਆਂ ਨੇ ਕਿ ਰਜਿਸਟ੍ਰੇਸ਼ਨ ਕਦੋਂ ਓਪਨ ਹੋ ਰਹੀ ਹੈ ਕਾਲਜਸ ਦੀ ਕੋਰਸਿਸ ਲਈ ਰਜਿਸਟ੍ਰੇਸ਼ਨ ਕਦੋਂ ਕਰਨੀ ਹੈ
ਕਦੋਂ ਕੋਰਸਿਸ ਦੇ ਵਿੱਚ ਰਜਿਸਟਰ ਕਰਕੇ ਆਪਣਾ ਇੱਕ ਟਾਈਮ ਟੇਬਲ ਜਿਹੜਾ ਹੈ ਮੋਡਿਊਲ ਜਿਹੜਾ ਹੈ ਉਹ ਸੈਟਅਪ ਕਰਨਾ ਹੈ ਤਾਂ ਕਿ ਕਾਲਜ ਨੂੰ ਵੀ ਉਹ ਟਾਈਮ ਟੂ ਟਾਈਮ ਇੰਟੀਗ੍ਰੇਟ ਕਰ ਸਕਣ ਜੀ ਸੋ Alex, after Corona, right? What is the situation right now in Canada? Like students are getting their classes online or offline? Things have definitely changed over the last couple of years, and thankfully it's resuming now to in-class. So students are expected to have their visa in hand and to travel to Canada and to participate in their classrooms on campus. Okay, so right now it's on campus, right? Right classes now it's on campus. That's correct, yeah. So online ਜਿਹੜੀਆਂ classes ਨੇ ਜੀ ਫਿਲਹਾਲ students ਅੱਛਾ ਜਿਨ੍ਹਾਂ ਦੇ ਰਿਜ਼ਲਟਸ ਆ ਰਹੇ ਨੇ ਜੀ ਮੈਮ ਜਾਂ ਜਿਨ੍ਹਾਂ ਦੇ ਨਹੀਂ ਆਏ ਬਟ ਇਨਟੇਕ ਜਿਹੜਾ ਹੈਗਾ ਸਟਾਰਟ ਹੈਗਾ ਜੀ ਮੈਮ ਤੇ ਉਹਨਾਂ ਵਾਸਤੇ ਮੈਮ ਕੁਝ ਇੰਸਟੀਟਿਊਸ਼ਨਸ ਦੇ ਵਿੱਚੋਂ ਜਿਵੇਂ ਕਿ ਨੋਟੀਫਿਕੇਸ਼ਨ ਪਹਿਲਾਂ ਹੀ ਆਉਂਦੀ ਹੈ ਕਿ ਬੱਚਾ ਆਨਲਾਈਨ ਰਜਿਸਟਰ ਕਰ ਸਕਦਾ ਹੈ ਆਨਲਾਈਨ ਰਜਿਸਟ੍ਰੇਸ਼ਨ ਕਰਨ ਤੋਂ ਬਾਅਦ ਜਿਹੜੇ ਇੰਸਟੀਟਿਊਸ਼ਨਸ ਪ੍ਰੋਗਰਾਮਸ ਦੇ ਵਿੱਚ ਆਨਲਾਈਨ ਕਲਾਸਿਸ ਆਫਰ ਕਰ ਰਹੇ ਨੇ ਤਾਂ ਬੱਚਾ ਆਨਲਾਈਨ ਕਲਾਸਿਸ ਜਿਹੜੀਆਂ ਨੇ ਉਹ ਆਪਣੇ ਕੰਟਰੀ ਦੇ ਵਿੱਚ ਬੈਠ ਕੇ ਲੈ ਜ਼ਰੂਰ ਸਕਦਾ ਹੈ ਤੇ ਉਸ ਤੋਂ ਬਾਅਦ ਉਹਨੂੰ ਔਨ ਕੈਂਪਸ ਜਾ ਕੇ ਆਪਣੇ ਕੋਰਸ ਰਜਿਸਟਰ ਕਰਨਾ ਪਏਗਾ ਅਦਰਵਾਈਜ਼ ਮੈਮ ਸੈਕੰਡ ਆਪਸ਼ਨ ਆਉਂਦਾ ਹੈ ਡਿਫਰਮੈਂਟ ਲੇਕਿਨ ਮੈਮ ਡਿਫਰਮੈਂਟ ਦੀ ਪਾਲਿਸੀ ਵੀ ਹਰ ਇੰਸਟੀਟਿਊਸ਼ਨ ਦੀ ਆਪਣੀ ਹੁੰਦੀ ਹੈ ਕਿ ਸਟੂਡੈਂਟ ਨੂੰ ਪਹਿਲਾਂ ਹੀ ਪ੍ਰਾਇਰ ਆਪਣਾ ਰੀਜ਼ਨ ਦੱਸਣਾ ਪਏਗਾ ਅਗਰ ਫਾਈਲ ਉਹਦੀ ਐਮਬੈਸੀ ਵਿੱਚ ਹੈਗੀ ਹੈ ਸਬਮਿਸ਼ਨ ਲੈਟਰ ਤੁਸੀਂ ਸਬਮਿਟ ਕਰਵਾਓ ਇੰਸਟੀਟਿਊਸ਼ਨ ਨੂੰ ਤੇ ਆਪਣੀ ਡਿਫਰਮੈਂਟ ਜੋ ਹੈ ਉਹ ਟਾਈਮਲੀ ਪ੍ਰੋਸੈਸ ਕਰੋ ਤਾਂ ਕਿ ਅਗਲੇ ਇਨਟੇਕ ਦੇ ਵਿੱਚ ਸਟੂਡੈਂਟ ਨੂੰ ਸੀਟ ਜੋ ਹੈ ਉਹ ਰਿਜ਼ਰਵ ਮਿਲ ਜਾਏ ਜੀ Alex, now jobs are available there for the Indian students or the students who are completing their study there? Well, one of the main objectives of a college like ours is to employ people within the communities. So the programs that we offer are specifically designed for that reason. And there are employment opportunities across all of our cities at the Tri-Campus, so Kingston, Cornwall and Brockville, including at major hospitals, including at post-secondary institutions, which are big employers in our communities. Ji. So, Simran, jida ਸਫਰ ਤਾਂ ਨਹੀਂ ਕਰਨਾ ਪਏਗਾ ਸਟੂਡੈਂਟਸ ਨੂੰ ਆਫਟਰ ਕਰੋਨਾ ਵੀ ਜੇ ਮੈਂ ਗੱਲ ਕਰਾਂ ਤਾਂ ਨਹੀਂ ਮੈਮ ਦੇਖੋ ਹੁਣ ਜਿਵੇਂ ਚੀਜ਼ਾਂ ਈਜ਼ ਆਊਟ ਹੋ ਰਹੀਆਂ ਨੇ ਮੈਮ ਦੁਆਰਾ ਜੋ ਲਾਈਫ ਹੈ ਇੱਕ ਰਿਜ਼ਿਊਮ ਹੁੰਦੀ ਸਟਾਰਟ ਹੋ ਰਹੀ ਹੈ ਤੇ ਸਟੂਡੈਂਟਸ ਮੈਮ ਜਿਹੜੇ ਨੇ ਅਗਰ ਉਹ ਆਪਣੀ ਹਰ ਪ੍ਰੋਗਰਾਮ ਦੀ ਅਗਰ ਉਹ ਆਪਣੀ ਇੱਥੋਂ ਦੀ ਹੀ ਰਿਸਰਚ ਕਰਕੇ ਜਾਂਦੇ ਆ ਮੈਮ ਕਦੇ ਸਫਰ ਨਹੀਂ ਕਰਨਾ ਪੈਂਦਾ ਸਟੂਡੈਂਟ ਦੇ ਕੋਲ ਆਪਣਾ ਫਿਊਚਰ ਆਊਟਕਮ ਉਹਨੂੰ ਸਾਹਮਣੇ ਨਜ਼ਰ ਆ ਰਿਹਾ ਜਿਸ ਪ੍ਰੋਗਰਾਮ ਦੇ ਲਈ ਉਹਨੇ ਜਾਣਾ ਹੈ ਉਹਨੂੰ ਇੱਥੋਂ ਦੀ ਹੀ ਅਕੈਡਮਿਕ ਰਿਕੁਆਇਰਮੈਂਟ ਪਲੱਸ ਉਹਨੂੰ ਆਪਣੇ ਇੰਗਲਿਸ਼ ਪ੍ਰੋਫੀਸ਼ੀਐਂਸੀ ਦੀ ਰਿਕੁਆਇਰਮੈਂਟ ਪਤਾ ਹੈ ਤੇ ਮੈਮ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਵੀ ਪ੍ਰੋਗਰਾਮਸ ਬੱਚਾ ਉੱਥੇ ਕਰਨ ਜਾ ਰਿਹਾ ਹੈ ਆਬਵੀਅਸਲੀ ਉਹਨਾਂ ਦੀ ਗ੍ਰੈਜੂਏਟ ਐਮਪਲੋਇਮੈਂਟ ਓਪਰਚੁਨਿਟੀਜ਼ ਵੀ ਅਵੇਲੇਬਲ ਹੈਗੀਆਂ ਨੇ ਤੇ ਕਾਲਜ ਦੇ ਵਿੱਚ ਉਹਨਾਂ ਦੇ ਅਕੈਡਮਿਕ ਕਾਉਂਸਲਰਸ ਵੀ ਹੈਗੇ ਨੇ ਜਿਹੜੇ ਉਹਨਾਂ ਨੂੰ ਟਾਈਮ ਟੂ ਟਾਈਮ ਇਹ ਗਾਈਡੈਂਸ ਪ੍ਰੋਵਾਈਡ ਕਰਦੇ ਰਹਿੰਦੇ ਜੀ ਸੋ ਫਿਲਹਾਲ ਜੀ ਕੁਝ ਲੇਟੈਸਟ ਇਨਫੋਰਮੇਸ਼ਨ ਹੈਗੀ ਹੈ ਹੁਣ ਕੁਝ ਖਾਸ ਕੈਨੇਡਾ ਲੇਟੈਸਟ ਇਨਫੋਰਮੇਸ਼ਨ ਦੀ ਅਗਰ ਮੈਂ ਗੱਲ ਕਰਾਂ ਤਾਂ ਮੈਮ ਜੈਨ ਇਨਟੇਕ ਇਜ਼ ਔਨ ਜੈਨ ਇਨਟੇਕ ਦੀ ਐਪਲੀਕੇਸ਼ਨ ਆਲਮੋਸਟ ਐਵਰੀ ਇੰਸਟੀਟਿਊਸ਼ਨ ਇਜ਼ ਐਕਸੈਪਟਿੰਗ ਐਟ ਦ ਮੂਮੈਂਟ ਤੇ ਜਿੰਨਾ ਜਲਦੀ ਮੈਂ ਅਗੇਨ ਬੋਲ ਰਹੀ ਹਾਂ ਮੈਮ ਕੈਨੇਡਾ ਦੇ ਵਿੱਚ ਸੀਟਸ ਦਾ ਕਦੇ ਵੀ ਅਸੀਂ ਇਹ ਵਸਾ ਕਰਕੇ ਨਹੀਂ ਚੱਲ ਸਕਦੇ ਕਿ ਤੁਸੀਂ ਅਗਰ ਅੱਜ ਵੇਟ ਕਰ ਲਈ ਤੁਹਾਨੂੰ ਕੱਲ ਨੂੰ ਸੀਟ ਮਿਲ ਜਾਏਗੀ ਤਾਂ ਜਿੰਨਾ ਜਲਦੀ ਆਪਣੇ ਕੋਲ ਅਕੈਡਮਿਕ ਰਿਕੁਆਇਰਮੈਂਟ ਤੇ ਸਾਡੇ ਇੰਗਲਿਸ਼ ਪ੍ਰੋਫੀਸ਼ੀਐਂਸੀ ਦਾ ਸਕੋਰ ਹੱਥ ਵਿੱਚ ਹੈ ਉਹਨਾਂ ਜਲਦੀ ਸਾਨੂੰ ਐਪਲੀਕੇਸ਼ਨ ਪ੍ਰੋਸੈਸ ਕਰ ਦੇਣੀ ਚਾਹੀਦੀ ਹੈ ਤਾਂ ਕਿ ਟਾਈਮਲੀ ਅਪਲਾਈ ਕਰਕੇ ਟਾਈਮਲੀ ਆਪਾਂ ਵੀਜ਼ਾ ਫਾਈਲ ਕਰੀਏ ਜੀ ਅੱਛਾ ਆਉਣ ਵਾਲੇ ਟਾਈਮ ਦੇ ਵਿੱਚ ਕੋਈ ਸੈਮੀਨਾਰ ਲੈ ਕੇ ਆ ਰਹੇ ਹੋ ਤੁਸੀਂ ਬਿਕਾਜ਼ ਪ੍ਰਦੀਪ ਸਰ ਨੇ ਹਮੇਸ਼ਾ ਅਨਾਉਂਸਮੈਂਟ ਜਿਹੜੀ ਹੈਗੀ ਕੀਤੀ ਇਸ ਮੰਚ ਦੇ ਉੱਤੇ ਅਸੀਂ ਜੂਨ ਦੇ ਵਿੱਚ ਮੈਮ ਆਪਣੀ ਐਜੂਕੇਸ਼ਨ ਸੈਮੀਨਾਰਸ ਜਿਹੜੇ ਨੇ ਉਹ ਲੈ ਕੇ ਆ ਰਹੇ ਹਾਂ ਮੈਮ ਜਿਹਦੇ ਡਿਫਰੈਂਟ ਸਿਟੀਜ਼ ਦੇ ਵਿੱਚ ਆਪਾਂ ਸੈਮੀਨਾਰਸ ਲੈ ਕੇ ਆ ਰਹੇ ਹਾਂ ਤੇ ਉਹ ਸੈਮੀਨਾਰਸ ਦੇ ਵਿੱਚ ਸਟੂਡੈਂਟਸ ਡਾਇਰੈਕਟਲੀ ਵਿਜ਼ਿਟ ਕਰ ਸਕਦੇ ਆਪਣੇ ਓਰੀਜਨਲ ਡਾਕੂਮੈਂਟਸ ਕੈਰੀ ਕਰਕੇ ਲੈ ਕੇ ਆਉਣ ਉੱਥੇ ਮੈਮ ਕਾਲਜ ਦੇ ਡੈਲੀਗੇਟਸ ਅਵੇਲੇਬਲ ਰਹਿਣਗੇ ਤੇ ਕਾਲਜ ਦੇ ਡੈਲੀਗੇਟਸ ਦੇ ਨਾਲ ਵੀ ਤੁਸੀਂ ਟਾਈਮਲੀ ਅਸੈਸ ਕਰਕੇ ਆਪਣੇ ਡਾਕੂਮੈਂਟਸ ਨੂੰ ਔਨ ਸਪੌਟ ਰਜਿਸਟ੍ਰੇਸ਼ਨਸ ਕਰਵਾ ਸਕਦੇ ਹੋ ਐਡਮਿਸ਼ਨਸ ਦਾ ਪਤਾ ਲੱਗ ਜਾਏਗਾ ਕਿ ਮੈਮ ਜੋ ਜੈਨ ਇਨਟੇਕ ਦੇ ਵਿੱਚ ਅਪਕਮਿੰਗ ਕਾਲਜਸ ਕਿਹੜੇ ਨੇ ਪ੍ਰੋਗਰਾਮਸ ਕਿਹੜੇ ਮਿਲਣ ਵਾਲੇ ਨੇ ਤੇ ਡਿਫਰੈਂਟ ਸਿਟੀਜ਼ ਦੇ ਵਿੱਚ ਮੈਮ ਅਸੀਂ ਆਪਣੇ ਸੈਮੀਨਾਰਸ ਜਿਹੜੇ ਹੈ ਉਹ ਲੈ ਕੇ ਆ ਰਹੇ ਹਾਂ ਜੀ ਸੋ ਐਲੈਕਸ ਇਜ਼ देयर ਐਨੀ ਇੰਪੋਰਟੈਂਟ ਇਨਫੋਰਮੇਸ਼ਨ which is left from your side? I think I just want to communicate that we are a friendly college. We love international students, and I really want students to pursue their passion. When you're researching your school, definitely take the time, speak with your counselors, and make the right choice. Ji, but how to decide? Like, what is good or best for me? How to decide that? I think there are a couple of ways you can look at it. One of the most efficient way is probably to look at what career path you're on. What do you want to do for your job? And then you kind of scale back and you look at different schools. And does St. Lawrence College offer the program that is going to help me get to that career? जी, so ये students ने decide करना होता कि उन्हें वास्ते best की है. So according to जो थोड़ी previous study है जी, उधे relevant programs लिया करो जिधे विच मदद कर देने जी सारे experts, सारे counselor. So फिलहाल जी सारे आज दे मेहमान जिदा मैडम सिमरन जी Western Overseas तो बहुत शुक्रिया. Thank you so much. Thank you. ते इसे दनाल जी सारे आज दे खास मेहमान Regional Manager St. Lawrence College तो Mr. Alex. Alex, thank you so much for being with us. Thank you for having me. ਸੋ ਇਸੇ ਦੇ ਨਾਲ ਜੀ ਹੁਣ ਮੈਨੂੰ ਵੀ ਦਿਓ ਇਜਾਜ਼ਤ ਨੈਕਸਟ ਟਾਈਮ ਮੁਲਾਕਾਤ ਕਰਾਂਗੇ ਜੀ ਕਾਲ ਕਰਦੇ ਰਿਹਾ ਕਰੋ ਤੇ ਆਪਣੇ ਸਵਾਲ ਐਡਮਿਸ਼ਨਸ ਨੂੰ ਲੈ ਕੇ ਪ੍ਰੋਗਰਾਮਸ ਨੂੰ ਲੈ ਕੇ ਇਸੇ ਤਰ੍ਹਾਂ ਡਿਸਕਸ ਕਰਦੇ ਰਿਹਾ ਕਰੋ ਧੰਨਵਾਦ